लड़ते नहीं। एक्शन जी जनाब, आज जनाब वाजिद भाई का सेकंड सॉन्ग आ रहा है तेरे बिन। ਉਹ ਸਿਲਸਿਲੇ ਦੇ ਅੰਦਰ ਅਸੀਂ ਜਨਾਬ ਆਏ ਆ ਸ਼ੂਟ ਕਰਨ ਵਾਸਤੇ। ਪਕਾੜਾ ਆਇਆ ਜੀ ਮੇਰੇ ਪਿੰਡ ਸ਼ੂਟ ਕਰਨ ਗਾਣੇ ਦਾ, ਤੇ ਇਨਸ਼ਾਅੱਲਾ ਜਲਦੀ ਦੇਖਣ ਨੂੰ ਮਿਲੇਗਾ ਤੁਹਾਨੂੰ ਤੇਰੇ ਬਿਨ ਇੱਕ ਨਵੇਂ ਅੰਦਾਜ਼ ਦੇ। ਪਿਛਲੇ ਗਾਣੇ ਵਿੱਚ ਬੜੀ ਮੁਹੱਬਤ ਦਿੱਤੀ ਹੈ ਤੁਸੀਂ ਵਾਜਿਦ ਭਾਈ ਨੂੰ, ਤੇ ਇਸ ਗਾਣੇ ਦੇ ਅੰਦਰ ਵੀ ਮਜ਼ੀਦ ਕ੍ਰੀਏਟਿਵ ਚੀਜ਼ਾਂ ਐਡ ਕਰਨੇ ਪਏ ਰਾਤ ਦੇ ਸ਼ੌਟ ਨੇ, ਉਸ ਤੋਂ ਇਲਾਵਾ ਕ੍ਰੀਏਟਿਵ ਇਹ ਚੀਜ਼ਾਂ ਨੇ ਕੁਛ ਬਹੁਤ ਜ਼ਿਆਦਾ। ਫਿਲਹਾਲ ਅਸੀਂ ਇਸ ਟਾਈਮ ਮੌਜੂਦ ਹਾਂ ਜਨਾਬ ਜੰਗਲ ਦੇ ਅੰਦਰ ਹਾਂ, ਅਤੇ ਇੱਥੇ ਯਾਨੀ ਕਿ ਸਾਡਾ ਸਟੂਡੀਓ ਸ਼ੂਟ ਸੀ ਉਹ ਅਸੀਂ ਕੰਪਲੀਟ ਕਰ ਲਿਆ ਅਲਹਮਦੁਲਿਲਾ, ਅਤੇ ਹੁਣ ਰਾਤ ਹੈ ਸਾਡੇ ਸ਼ਹਿਰ ਦੇ, ਮਿਲਦੇ ਹਾਂ ਰਾਤ ਨੂੰ। ਮਿਲਦੇ ਹਾਂ ਰਾਤ ਨੂੰ, ਅਤੇ ਇਨਸ਼ਾਅੱਲਾ ਲਾਈਕ ਸਬਸਕ੍ਰਾਈਬ ਅਤੇ ਸ਼ੇਅਰ ਲਾਜ਼ਮੀ ਕਰਿਓ ਸਾਡੇ ਚੈਨਲ। ਐਕਸ਼ਨ ਕਿੰਨੇ ਲੀਟਰ ਪਈਏ ਸੜ ਗਿਆ ਇੱਕ ਪਾਸਾ ਲਾਟ ਬਣਾ ਕੇ ਆਹਿਸਤਾ ਆਹਿਸਤਾ ਲਾਟ ਬਣਾ ਬਸ ਬਾਈ ਅਸਨਾ ਨਹੀਂ ਹੈ ਇੱਥੇ ਅਸਨਾ ਨਹੀਂ ਸੀਰੀਅਸ ਯਾਰ ਤੂੰ ਬੋਲ ਨਾ ਐਕਸ਼ਨ ਐਕਸ਼ਨ ਸੋਚੀ ਚ ਪੈ ਜਾਓ ਸਟਾਰਟ ਬੰਦ ਨਾ ਕਰਦੇ ਤੇਜ਼ ਕਰਦੀ ਇੱਕਦਮ ਐਕਸ਼ਨ ਓਕੇ ਹੋ ਗਿਆ ਹਾਂਜੀ ਜਨਾਬ ਰਾਤ ਦਾ ਟਾਈਮ ਹੈ ਅਤੇ ਔਨ ਸ਼ੂਟਿੰਗ ਦਾ ਇੱਕ ਨਵਾਂ ਪਹਿਲੂ ਸ਼ੁਰੂ ਹੋ ਗਿਆ ਅਤੇ ਅੱਗੇ ਅਸੀਂ ਅੰਦਰ ਬੈਠੇ ਸਾਂ ਅਤੇ ਅੰਦਰ ਆਹ ਜਿਹੜਾ ਨਾ ਨਵਾਂ ਸੈਟਅਪ ਕੀਤਾ ਹੋਵੇ ਉਹਦੇ ਵਿੱਚ ਰਾਈਟਿੰਗ ਦੇ ਕੋਈ ਸ਼ਾਰਟਸ ਹਨ ਉਹ ਲਏ ਨੇ, ਅਤੇ ਇਸ ਟਾਈਮ ਬਹੁਤ ਹੀ ਖਤਰਨਾਕ ਸੀਨ ਹੈ ਬਾਈ ਨੇ ਸਟੋਰੀ ਦੇ ਅੰਦਰ ਜਿਹੜਾ ਨਾ ਇਹ ਸਸਪੈਂਸ ਪਾਉਣ ਵਾਸਤੇ ਇੱਕ ਤੁਹਾਡੇ ਵਾਸਤੇ ਸੀਕਰੇਟ ਚੀਜ਼ ਇਹ ਤੁਹਾਨੂੰ ਵੀਡੀਓ ਵਿੱਚ ਹੀ ਪਤਾ ਚੱਲੇਗਾ ਕਿ ਕੀ ਚੀਜ਼ ਸੀ, ਅਤੇ ਬਹਰਹਾਲ ਤੁਹਾਨੂੰ ਉਹਦਾ ਡੈਮੋ ਵਹਾ ਦਿੰਦੇ ਹਾਂ, ਇਹ ਬਾਈ ਵਹਾ ਦਿੰਦੇ ਨੇ ਥੱਲੇ ਕਰੋ ਉਹਦਾ ਬਾਕੀ ਵਜਤ ਬਾਈ ਬੋਲੋ ਬੜੀ ਜ਼ਿਆਦਾ ਮਿਹਨਤ ਕੀਤੀ ਹੈ ਤੇ ਕੱਲ ਨੂੰ ਅਸੀਂ ਝੀਲ ਤੇ ਜਾਣਾ ਹੈ ਜਾਂ ਦਰਿਆ ਤੇ ਕੱਲ ਨੂੰ ਦਰਿਆ ਤੇ 50 ਕਿਲੋਮੀਟਰ ਸਫ਼ਰ ਕਰਕੇ ਜਾਣਾ ਹਵੇਲੀ ਲੱਖਾ ਤੇ ਬਾਈ ਨੂੰ ਲਾਈਕ ਕਮੈਂਟ ਸ਼ੇਅਰ ਕਰੋ ਹਾਂ ਬਿਲਕੁਲ ਚੈਨਲ ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰਿਆ ਜੇ ਹੋਰ ਕੁਛ ਕਹਿਣਾ ਨਹੀਂ ਨਹੀਂ ਕੁਛ ਨਹੀਂ ਬਸ ਇਨਸ਼ਾਅੱਲਾ ਮਿਲਨੇ ਆ ਤੁਹਾਨੂੰ ਸੌਂਗ ਅਪਲੋਡ ਹੋਣ ਤੋਂ ਬਾਅਦ ਵਲੌਗ ਤੁਹਾਨੂੰ ਵਾਰੀ ਵਾਰੀ ਦੇਖਣ ਨੂੰ ਮਿਲਣਗੇ ਪੱਕੀ ਗੱਲ ਪੱਕੀ ਗੱਲ ਠੀਕ